अल्लाह रहमान रहीम अस्सलाम वालेकुम की हाल है मेरे प्यारे भैनों भाइयों के ठीक ठाक हो तो मैं बिल्कुल ठीक ठाक कोई नहीं बिल्कुल ठीक ठाक क्यों नहीं हाँ ये तुहानू हुणे दसना तुसीं परेशान नहीं होना वीडियो सारी देखनी है जो जो मेरिया भैनों ने मेरे नाल यानी कि ना बर्ताव किया है ना तुहानू दस देना बल्कि मैं दस देना अगे फैसला तुहाडे ते मेरा हशर नशर करता उन्होंने तो अच्छी बात नहीं ये भैणा का भरावान वास्ते ये हिस्सा नहीं बनता जोड़ा हिस्सा वो कह रही हैं कि अपन अपन काफ़ी मजबूरियां होंगे ने इंसान को या काफ़ी मसले मसायल होंगे ने बैठ के भी हल हो सकते हैं होर तरीकों भी हल हो सकते हैं आह गल तो नहीं होंगी ना मतलब ये फोन पर एक दूसरे को रुसवा करना या जलील करना बहुत ही बुरी बात है मेरे देखने तो बुरी बात है क्योंकि भैणा का हक ये बाइया तो नहीं होंगे तो बहुत ही ना मैं बुरा फील होया बहुत ही बुरा फील होया मेरी दो भैणा ने मेरे ना बहुत ही बुरा किया कि कोई ना अल्लाह का शुक्र है मेरे भैणा भाई काफ़ी मैंने वेखन वाले मैं पसंद भी करते हैं मैं कमेंट्स भी करते हैं और काफ़ी वो प्यार भी करते हैं प्यार दल्ला मेरे शेयर भी करते हैं मैं अपना नंबर भी दिता हुआ मैंने फोन भी करते हैं सब कुछ होंगे दुनिया के सारे मामलात होंगे ने लेकिन जड़िया मेरिया दो भैणा ने उन्हें मैं रुसवा कर दिता है पर तुहानू की दसा हकीकत है ना मेरा जीना मुश्किल हो गया कल रात को ना जदों का मैं ये विलोग देखा अपने अपने मुकद्दर की गल आती है काफ़ी जड़िया मतलब सिस्टर होंगे ना अपने भाइयों का खास ख्याल रखदिया ने जिथे भी रवन उन्होंने भाई खुश रवन भैणा प्यार करते हैं भैणा उन्होंने प्यार कर दें लेकिन मेरी भैणा ने मेरे नाल अच्छा नहीं किया देखे ना कितने दूर रह के कितना दूर रह के भी उन्होंने मैं टॉर्चर किया है उन्होंने मैं मतलब यानी कि ना डिस्टर्ब किया है हकीकत है मैं बहुत दुख होया उस तरह तो वह भाई भाई बोल रही सी अहमद भाई उस तरह मेरी बुराई मतलब कर रही सी ये अच्छी बात थोड़ी होंगी जरूरी नहीं कि नेड़े नेड़े रह के प्यार मुहब्बत होंगे ने या भैणा भाई होंगे ने या माँ बाप होंगे ने या सौ सिस्टम होंगे ने दुनिया की किसी नुक्कर ते किसी कोने ते रह के एक दूसरे ना प्यार मुहब्बत भैणा भाई बन सकते हैं तो वह भैणा भाई एक दूसरे को रिश्वा कर लग जाए तो बात अच्छी नहीं होंगी हैगी ठीक है ना ताड़ा सारा सिस्टम ठीक हैगा मैं हर गल मनना चलो मैं बुरा ही सही ठीक है ना ठीक है तो मैं भाई भाई ना कह जिस तरह मैं कह रही सी भी इस तरह इस तरह इस तरह ठीक है तो भाई भाई ना कह दी ठीक है मेरी बुराई ना कर दियाँ मैं होर कोई दुख नहीं मैं उन्होंने यह जी गल ना भाई की भाई अहमद भाई नवाज भाई अहमद भाई नवाज कह के तो उधरों बुराई की जाती है ये गल चंगी हैगी नवाज तो मेरे तो छोटा हैगा फिर बुराई तो साड़ी पूरे खानदान की कर रहे हो ना पूरे खानदान की बुराई कर रहे हो ना शर्म तो तुहानू आनी चाहिए सानू तो नहीं आनी चाहिए ना चंगिया भैणा बनिया खड़ी हो तुम असी सिस्टर कहें कहें थक जाने असी प्यार प्यार करते थक जाने भी साड़िया भैणा है साढ़े भरा है तुम चौथे दिन बाद मास्क मूँह से चाढ़ के पछाण कराओ ना मैदान जाओ पता लगे थोड़े भी कि मेरिया भैणा है कि भैणा का पता तो लगे ना भी हाँ नवाज दिया भैणा ने अहमद अली दिया भैणा ने तो फिर वो मतलब सानू टॉर्चर या जहनी मरीज करना चाहिए ने कह रही असी तो विलाग बना बना के जहनी मरीज कर देंगी इन्हों किवें जहनी मरीज मैं करोगी तुम माशाल्लाह अल्लाह पाक का शुक्र है सारिया लाइना ठीक चल रही ने यह देख लो दुकान ठीक चल रही है ये हसन अपनी वीडियो एडिट कर रहा है साढ़े दोस्त ने और साढ़े दोस्त ने माशाल्लाह साडा कारोबार रात में माशाल्लाह इस तरह चल रहा है तुसी सानू जमानत विच रुसवा या टॉर्चर किस तरह कर सकते हो दसो भैणा का हक पता ही की होंदा है भैणा का हक सिर्फ यही होंदा है भी उन्हां दी भरावां दी जिंदगी वास्ते हमेशा हमेशा वास्ते उन्हां दुआ मंगनी चाहिए उन्हां दी लंबी जिंदगी लंबी उम्र दराज होवे ठीक है ना तुहाडे रितु जिस तरह तुसी दोवां मेरा मेरिया भैणा ने करिया है ना मैं की दसा इस तरह के ब्लाग मतलब बनाई देने जिस तरह का तुसी ब्लाग बनाया है मतलब लाहौर आले इतने अच्छे बंदे ने या इतने क्यूट बंदे ने ना मैं उन्हां दी तारीफ करता करता थका ही ना लेकिन मैनू नहीं पता सी भी मेरिया दो भैणा उत्थे इहो जिहियां बैठिया ने जिहड़ियां भरावां नूं रुसवा कर देंदियां ने खुदा की कसम है और मेरा हुण तुसी चैनल देख रही हो ठीक है ना तुहाडे चैनल का नाँ नहीं लैंदा अगले वो दूसरे जिस तरह नमाज़ नूं बंदे ने टॉर्चर किया उन्दे चैनल का ही नाँ नहीं लैना चाहता चाहता ठीक है ना क्योंकि तुहाडे रंगे लोग जिहड़े ना व्यूज लवण की खातर अपना प्रमोट होने की खातर जलील करते हो अगले नूं
ਤੁਸੀਂ ਦੋਵੇਂ ਕਹਿੰਦੀਆਂ ਵੀ ਵੀ ਨਵਾਜ਼ ਨੂੰ ਅਸੀਂ ਹਾਰ ਪਾਏ ਹਾਂ, ਇੰਝ ਕਰਿਆ ਨਵਾਜ਼ ਨੂੰ ਹਾਰ ਪਾਏ ਹਾਂ ਕਿ ਨਵਾਜ਼ ਸਾਡਾ ਭਰਾਇਆ ਹੈਗਾ, ਅਸੀਂ ਸਾਰੇ ਭੈਣਾਂ ਭਰਾ ਇੱਕ ਹੈਗੇ ਹਾਂ, ਠੀਕ ਆ ਨਾ, ਤੁਸੀਂ ਸਾਡੀਆਂ ਭੈਣਾਂ ਉੱਧਰੋਂ ਭੈਣਾਂ ਬਣੀਆਂ ਖੜੀਆਂ, ਉੱਧਰੋਂ ਸਾਨੂੰ ਜ਼ਲੀਲ ਕਰ ਲਈਆਂ ਮੀਡੀਆ ਦੇ ਉੱਤੇ ਆ ਕੇ, ਬਾਤ ਅੱਛੀ ਨਹੀਂ ਹੁੰਦੀ ਹੈਗੀ। ਤੁਸੀਂ ਸਾਡੀਆਂ ਭੈਣਾਂ, ਅਸੀਂ ਤੁਹਾਡੀ ਹਜ਼ਾਰ ਵਾਰੀ ਫਿਰ ਵੀ ਕਦਰ ਕਰਨੇ ਹਾਂ, ਠੀਕ ਹੈ ਨਾ, ਲੇਕਿਨ ਇਹ ਤੁਸੀਂ ਮਾਫ਼ੀ ਮੰਗ ਲਓ, ਜਿਹੜੀ ਤੁਸੀਂ ਗਲਤੀ ਕੀਤੀ ਹੈ ਬਹੁਤ ਵੱਡੀ ਗਲਤੀ ਕੀਤੀ ਹੈ, ਸਾਨੂੰ ਟੋਰਚਰ ਕਰਕੇ ਬਹੁਤ ਦੁੱਖ ਲੱਗਿਆ ਹਕੀਕਤ ਹੈ। ਇਹਦਾ ਵਾਸਤੇ ਇਹੋ ਜਿਹੀ ਵੀਡੀਓ ਬਿਲਕੁਲ ਸਾਨੂੰ ਨਾ ਤੁਹਾਡੀ ਨਜ਼ਰ ਆਵੇ, ਯੂਟਿਊਬ 'ਤੇ ਬਿਲਕੁਲ ਨਜ਼ਰ ਨਾ ਆਵੇ, ਬਹੁਤ ਬੁਰੀ ਬਾਤ ਆਉਂਦੀ ਹੈ। ਪਤਾ ਕੀ ਹੈ, ਇਹ ਆਪਣੇ ਪਾਕਿਸਤਾਨ ਦੀ ਬਦਨਾਮੀ ਹੈ, ਠੀਕ ਹੈ, ਅਸੀਂ ਵੀ ਗਲਤੀਆਂ ਕੀਤੀਆਂ, ਲੇਕਿਨ ਅਸੀਂ ਮਾਫ਼ੀਆਂ ਮੰਗੀਆਂ ਨੇ, ਇਸ ਤਰ੍ਹਾਂ ਹੀ ਤੁਹਾਨੂੰ ਮਾਫ਼ੀ ਮੰਗਣੀ ਪਵੇਗੀ। ਯਾਰ ਪਤਾ ਨਹੀਂ ਬੰਦੇ ਕੀ ਸੋਚ ਲੈਂਦੇ ਨੇ, ਤੁਹਾਡੀ ਜਿਹੜੀ ਤੁਸੀਂ ਵੀਡੀਓ ਬਣਾਈ ਨਾ ਉਹਦੇ ਥੱਲੇ ਕਮੈਂਟ ਪੜ੍ਹੇ ਨੇ ਤੁਸੀਂ, ਪਹਿਲੇ ਕਮੈਂਟ ਪੜ੍ਹੇ ਕਰੋ, ਉਸ ਤੋਂ ਬਾਅਦ ਵੀਡੀਓ ਜਿਹੜੀ ਨਾ ਐਵੇਂ ਚੱਲਣ ਦਿੱਤੀ ਕਰੋ, ਜਾਂ ਡਿਲੀਟ ਕਰਤੀ ਕਰੋ, ਤੁਹਾਡੇ 'ਤੇ ਮੈਨੇਜ ਕਰਦਾ, ਠੀਕ ਹੈ ਨਾ। ਅਤੇ ਬੁਰੀ ਬਾਤ ਹੈ, ਬਹੁਤ ਬੁਰੀ ਬਾਤ ਹੈ, ਮੈਨੂੰ ਅੱਛਾ ਨਹੀਂ ਲੱਗਿਆ, ਬਾਕੀ ਬਾਜੀ ਤੁਹਾਨੂੰ ਅੱਛਾ ਲੱਗਿਆ ਤਾਂ ਬਹੁਤ ਅੱਛੀ ਬਾਤ ਹੈ, ਫਿਰ ਇਹੋ ਜਿਹੇ ਵਲੌਗ ਬਣਾਇਆ ਕਰੋ, ਬਹੁਤ ਅੱਛੀ ਬਾਤ ਹੈ, ਬਹੁਤ ਅੱਛੀ ਬਾਤ ਹੈ, ਕਿਉਂਕਿ ਮੈਂ ਰਾਤ ਨੂੰ ਤੁਹਾਡੀ ਵੀਡੀਓ ਵੇਖੀ, ਮਾਸ਼ਾਅੱਲਾ ਬਹੁਤ ਪਿਆਰੀ ਹੈ, ਅਤੇ ਲੌਰਨ ਮੇਰਾ ਪੈਗਾਮ ਹੈ, ਮਾਸ਼ਾਅੱਲਾ ਇਹ ਚੈਨਲ ਜਿਹੜਾ ਮਾਸ਼ਾਅੱਲਾ ਤੁਸੀਂ ਦੇਖਦੇ ਹੀ ਹੋਣੇ ਆ, ਜਿਹੜਾ ਮੇਰੇ ਭੈਣਾਂ ਨੇ ਮੇਰੇ 'ਤੇ ਬਣਾਇਆ ਨਾ ਵੀਡੀਓ, ਮਾਸ਼ਾਅੱਲਾ ਇਹਨਾਂ ਨੂੰ ਜਿਹੜੀਆਂ ਤੁਸੀਂ ਮਤਲਬ ਥੱਲੇ ਕਮੈਂਟ ਦਿੱਤੇ ਨੇ ਬਹੁਤ ਅੱਛੇ ਦਿੱਤੇ ਨੇ, ਥੈਂਕ ਯੂ ਮਿਹਰਬਾਨੀ। ਇਹੋ ਜਿਹੀ ਭੈਣਾਂ ਬਾਈਆਂ ਨੂੰ ਇਹੋ ਜਿਹੇ ਕਮੈਂਟ ਹੋਣੇ ਚਾਹੀਦੇ ਨੇ, ਜਦੋਂ ਅਸੀਂ ਗਲਤੀ ਕੀਤੀ ਸੀ ਸਾਨੂੰ ਵੀ ਕਮੈਂਟ ਮਿਲੇ ਸੀ, ਕੋਈ ਬਾਤ ਨਹੀਂ, ਤੁਹਾਨੂੰ ਕਮੈਂਟ ਮਿਲਦੇ ਹਾਂ, ਅਸੀਂ ਦੇਖਿਆ ਤੁਹਾਨੂੰ ਕਮੈਂਟ ਜੇ ਇਹੋ ਜਿਹੇ ਆਏ ਆ ਤੁਸੀਂ ਫਿਰ ਡਿਲੀਟ ਕੀਤੇ ਆ ਤੁਹਾਨੂੰ, ਮੈਂ ਪੜ੍ਹਦਾ ਹੀ ਪਿਆ ਸੀ ਅਤੇ ਕਮੈਂਟ ਤੁਹਾਡਾ ਰਿਮੂਵ ਹੋ ਗਿਆ, ਠੀਕ ਹੈ ਨਾ, ਅਤੇ ਅੱਛੀ ਬਾਤ ਹੈ। ਜਦੋਂ ਫਿਰ ਬੰਦਾ ਕਮੈਂਟ ਆਉਂਦੇ ਨੇ ਨਾ ਉਦੋਂ ਉਹਨਾਂ ਨੂੰ ਪੜ੍ਹ ਕੇ ਅਤੇ ਚੱਲਣ ਦਿੱਤੇ ਕਰੋ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਵੀ ਆ ਅਸੀਂ ਗਲਤੀ ਕੀਤੀ ਤਾਂ ਉਹਦੀ ਸਜ਼ਾ ਸਾਨੂੰ ਮਿਲੀ। ਮੇਰਾ ਇੱਕ ਵੀ ਨਹੀਂ, ਜਿੰਨੀਆਂ ਮਤਲਬ ਜੋ ਮਰਜ਼ੀ ਮੇਰੇ ਨਾਲ ਜ਼ਿਲਤ ਖੁਆਰੀ ਹੋਈ ਹੈ, ਜੋ ਮਰਜ਼ੀ ਹੋਈ ਹੈ, ਮੈਂ ਇੱਕ ਵੀ ਡਿਲੀਟ ਨਹੀਂ ਕੀਤਾ, ਠੀਕ ਹੈ ਨਾ, ਕਮੈਂਟਸ ਭਾਵੇਂ ਫੇਕ ਕਿਸੇ ਨੇ ਕੀਤੇ ਨੇ, ਆਪਣਾ ਦੂਸਰਾ ਕਮੈਂਟਸ ਜਾਂ ਦੂਸਰੇ ਸਹੀ ਕਮੈਂਟ ਆਏ ਨੇ ਲੋਕਾਂ ਦੇ, ਜੋ ਵੀ ਆਏ ਨੇ ਜਿਵੇਂ ਦੇ ਲੋਕ ਕਰ ਰਹੇ ਨੇ ਮੈਨੂੰ ਸਾਰਾ ਪਤਾ, ਲੇਕਿਨ ਮੈਂ ਡਿਲੀਟ ਇੱਕ ਵੀ ਨਹੀਂ ਕੀਤਾ, ਕਿਉਂਕਿ ਜਿਹੜੇ ਮੇਰੇ ਵੇਖਣ ਵਾਲੇ ਭੈਣਾਂ ਭਾਈ ਨੇ ਉਹਨਾਂ ਨੂੰ ਤਸੱਲੀ ਨਾਲ ਪਤਾ ਹੈ ਵੀ ਅਹਿਮਦ ਅਲੀ ਸੱਚਾ ਹੈਗਾ, ਔਰ ਅੱਲਾ ਦੇ ਹੁਕਮ ਨਾਲ ਤਾ ਹਯਾਤੀ ਜਿੱਦਣ ਤੀਕਰ ਮੇਰਾ ਚੈਨਲ ਚੱਲਦਾ ਰਿਹਾ ਇਨਸ਼ਾਅੱਲਾ ਮੈਂ ਸੱਚਾਈ ਦਾ ਸਾਥ ਦੇਣਾ, ਸੱਚਾ ਹਾਂ ਔਰ ਸੱਚਾ ਰਹਾਂਗਾ, ਠੀਕ ਹੈ ਨਾ। ਇੱਕ ਦਿਨ ਦੇਖੋਗੇ ਸਾਰੀਆਂ ਸੱਚਾਈਆਂ ਤੁਹਾਡੇ ਸਾਹਮਣੇ ਆ ਜਾਣਗੀਆਂ ਖੁੱਲ੍ਹ ਕੇ, ਠੀਕ ਹੈ ਨਾ। ਬਾਕੀ ਅੱਲਾ ਪਾਕ ਦਾ ਕਰਮ ਹੈ, ਅੱਲਾ ਪਾਕ ਦਾ ਫਜ਼ਲ ਹੈ, ਤੁਹਾਡੇ ਰੰਗੇ ਭੈਣਾਂ ਭਾਈਆਂ ਦੀ ਦੁਆਵਾਂ ਨੇ ਇਨਸ਼ਾਅੱਲਾ ਅਸੀਂ ਕਾਮਯਾਬ ਹੋਣਾ ਹੈ। ਜਿਹੜੇ ਸਾਡੇ ਭੈਣਾਂ ਭਾਈ ਇਸ ਤਰੀਕੇ ਜਲਸ ਹੋ ਕੇ ਸਾਡੇ 'ਤੇ ਵੀਡੀਓ ਬਣਾਉਂਦੇ ਹਨ, ਇਹ ਭੈਣਾਂ ਦਾ ਹੱਕ ਨਹੀਂ ਹੁੰਦਾ, ਮੈਂ ਫਿਰ ਕਹਿ ਰਿਹਾ ਅਤੇ ਸਾਡੀਆਂ ਸਿਸਟਰਾਂ ਅਤੇ ਬੁਰੀ ਬਾਤ ਹੈ, ਇਹ ਮਾਸਕ ਲਾ ਕੇ ਜਾਂ ਤਾਂ ਮੈਦਾਨ ਸਿੱਧਾ ਬੰਦਾ ਆਵੇ ਵੀ ਅਸੀਂ ਆਹ ਫਲਾਂ ਜਗ੍ਹਾ 'ਤੇ ਰਹਿੰਦੇ ਹਾਂ ਅਤੇ ਆਹ ਤੁਹਾਡੇ ਨਾਲ ਕਰ ਰਹੇ ਹਾਂ, ਤੁਹਾਡੇ ਘਰ 'ਤੇ ਤੁਹਾਨੂੰ ਇਹੋ ਜਿਹੀ ਗਲਤ ਹਰਕਤ ਤੋਂ ਨਹੀਂ ਰੋਕਦੇ ਹੈਗੇ ਆ, ਜੇ ਨਹੀਂ ਰੋਕਦੇ ਹੈਗੇ ਆ ਤਾਂ ਮੈਂ ਤੁਹਾਡਾ ਭਾਈ ਹਾਂ, ਤੁਹਾਨੂੰ ਸਮਝਾ ਰਿਹਾ ਇਹੋ ਜਿਹੀ ਵੀਡੀਓ ਔਰਤਾਂ ਨਹੀਂ ਬਣਾਉਂਦੀਆਂ, ਸਾਡੀਆਂ ਭੈਣਾਂ ਨਹੀਂ ਬਣਾਉਂਦੀਆਂ, ਅਤੇ ਤੁਸੀਂ ਮੁਲਕ ਦੀ ਬਦਨਾਮੀ ਨਾ ਕਰੀ ਕਰੋ, ਅੱਛੇ ਬਲਾਗਰ ਹਾਂ ਅਸੀਂ, ਸਾਨੂੰ ਕੰਮ ਕਰਾਉਣ ਦਿਓ, ਤੁਸੀਂ ਆਪਣਾ ਕੰਮ ਕਰੋ, ਅੱਲਾ ਪਾਕ ਤੁਹਾਨੂੰ ਕਾਮਯਾਬ ਕਰੇ। ਅਗਰ ਤੁਹਾਨੂੰ ਕਿਸੇ ਚੀਜ਼ ਪ੍ਰਮੋਟ ਦੀ ਜ਼ਰੂਰਤ ਹੈ, ਕਿਸੇ ਚੀਜ਼ ਦੀ ਜ਼ਰੂਰਤ, ਸਾਡੀਆਂ ਭੈਣਾਂ ਮੋਸਟ ਵੈਲਕਮ, ਸਾਡੇ ਕੋਲ ਆਓ, ਤੁਹਾਡੇ ਨਾਲ ਵੀਡੀਓ ਬਣਾਵਾਂਗੇ, ਸਾਡੇ ਫੈਮਿਲੀ ਚੈਨਲ ਹੈਗੇ, ਤੁਹਾਡੀ ਭਾਬੀ ਹੈਗੀ ਘਰੇ ਮਾਸ਼ਾਅੱਲਾ, ਤੁਸੀਂ ਉੱਥੇ ਰਹੋ, ਅਸਲ ਤੁਹਾਡਾ ਭਤੀਜਾ ਹੈਗਾ, ਤੁਸੀਂ ਉਹਦੇ ਨਾਲ ਵੀਡੀਓ ਬਣਾਓ, ਤੁਸੀਂ ਲਾਹੌਰ 'ਚ ਆਓ, ਕਰਾਚੀ 'ਚ ਆਓ, ਮੁਲਕ ਦੇ ਕਿਸੇ ਕੋਨੇ ਜਾਓ, ਮੋਸਟ ਵੈਲਕਮ, ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਬਗੈਰ ਕਿਸੇ ਲਾਲਚ ਤੋਂ ਇਨਸ਼ਾਅੱਲਾ ਤੁਹਾਡੀ ਫੁੱਲ ਖਿਦਮਤ ਵੀ ਹੋਵੇਗੀ ਔਰ ਅੱਲਾ ਦੇ ਹੁਕਮ ਨਾਲ ਤੁਹਾਨੂੰ ਕਾਮਯਾਬ ਵੀ ਕਰਕੇ ਕਲਾਵਾਂਗੇ, ਭਾਵੇਂ ਮਹੀਨਾ ਵੀ ਸਾਡੇ ਕੋਲ ਰਹਿ ਜਾਓ। ਲੇਕਿਨ ਆਹ ਜਿਹੜੀ ਬਾਤ ਹੈ ਨਾ, ਆਹ ਬਹੁਤ ਬੁਰੀ ਬਾਤ ਹੈ, ਮੈਨੂੰ ਅੱਛੀ ਨਹੀਂ ਲੱਗੀ, ਦਿਲ ਨੂੰ ਬੁਰੀ ਲੱਗੀ ਹੈ, ਤਾਂ ਕਰਕੇ ਇਹ ਆਈ ਐਮ ਸੋਰੀ, ਅਗਰ ਤੁਹਾਨੂੰ ਵੀ ਦਿਲ ਨੂੰ ਬੁਰੀ ਲੱਗੀ ਹੋਈ ਮੇਰੀ ਕੋਈ ਗੱਲ ਤਾਂ ਆਈ ਐਮ ਸੋਰੀ ਸਿਸਟਰ, ਅਤੇ ਇਹੋ ਜਿਹਾ ਵਿਲਾਗ ਨਹੀਂ ਬਣਾਉਣਾ ਚਾਹੀਦਾ। ਸ਼ੁਕਰੀਆ, ਥੈਂਕ ਯੂ, ਅੱਲਾ ਨਿਗਹਿਬਾਨ। ਬਾਕੀ ਰਾਤ ਕਾਫੀ ਹੋ ਗਈ ਹੈ, ਘਰ ਜਾਵਾਂ ਦਾ ਟਾਈਮ ਹੋ ਗਿਆ, ਤਾਂ ਵੀਡੀਓ ਦੀ ਇੱਥੇ ਹੀ ਐਂਡ ਕਰਨੇ ਹੈ, ਅਤੇ ਜਿਹੜੇ ਮੇਰੇ ਭੈਣਾਂ ਭਾਈਆਂ ਨੂੰ ਚੈਨਲ ਅੱਛਾ ਲੱਗਾ ਹੋਵੇ ਸਾਡਾ, ਜਾਂ ਚੈਨਲ ਅੱਛਾ ਲੱਗਦਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕੀਤਾ ਕਰੋ, ਕਿਉਂਕਿ ਮੇਰੇ ਸਬਸਕ੍ਰਾਈਬਰ ਬਹੁਤ ਘੱਟ ਹੈਗੇ ਨੇ, ਮਾਸ਼ਾਅੱਲਾ ਮੈਂ ਚਾਹੁੰਦਾ ਵੀ ਇੱਕ ਮਹੀਨੇ ਦੇ ਵਿੱਚ 10,000 ਹੋਣੇ ਚਾਹੀਦੇ ਨੇ, 10K ਹੋਣੇ ਚਾਹੀਦੇ ਨੇ, ਉਸ ਤੋਂ ਬਾਅਦ ਅੱਲਾ ਮਾਲਿਕ ਹੈ, ਸੋਹਣਾ ਰੱਬ ਜਿਸ ਤਰ੍ਹਾਂ ਬੁਲੰਦੀ ਚਾਹੇ ਉਹ ਦੇ ਸਕਦਾ ਹੈ, ਕਿਉਂਕਿ ਸੁਬਹਾਨ ਅੱਲਾ, ਕਿਉਂਕਿ ਉਹਦੀ ਰਹਿਮਤ ਦੇ ਦਰਿਆ ਇਤਨੇ ਵੱਡੇ ਹੈਗੇ ਨੇ, ਇਤਨੇ ਦਰਿਆ ਵੱਡੇ ਹੈਗੇ ਨੇ, ਇੱਕ ਤੁਪਕਾ ਹੀ ਸਾਨੂੰ ਚਾਹੀਦਾ ਹੈ, ਯਾਨੀ ਕਿ ਪਾਰ ਹੋਣ ਵਾਸਤੇ। ਅੱਲਾ ਪਾਕ ਜਦੋਂ ਬਾਜ਼ੂ ਫੜ ਲੈਂਦਾ ਨਾ,
फिर वह छड़ता नहीं है इंशाल्लाह अल्लाह पाक ने अपनी बांह फड़ ली है तो आपू छेगा नहीं अल्लाह पाक तो तुहाड़ियां दुआवां साढ़े नाल है इंशाल्लाह आप कामयाब होवांगे। भैणा भाइयों का बहुत शुक्रिया जिहड़ा साढ़े नतावन करते हैं, बहुत शुक्रिया, थैंक यू, फिर दिल तो शुक्रिया, अल्लाह हाफिज़, अल्लाह निगेबान, अपना ख्याल रखना, थैंक यू।